ਅਸੀਂ ਤਾਂ ਭਰਾਵਾ ਜ਼ਿਮੀਦਾਰ ਦੇ ਬੰਦੇ ਹੋਏ ਗਏ ਲਾਇਆ ਪਲਟੀ ਮਾਰੀ ਹੋਣੇ ਆ। ਅੱਛਾ, ਤੇ ਤਾਂ ਹੈਗਾ ਜੇ ਨਾ ਹੈਗੇ ਤੇ ਹੁਣ ਕੀ ਕਰੀਏ ਫਿਰ ਉਹਨਾਂ ਸਗਵਾਉਣਾ ਆਪਦਾ। ਹਾਂਜੀ, ਤਾਂ ਲੱਗੇ ਖਾਣੇ ਪਲਟੀ ਪੁਲਟੀ ਮਾਰਨ, ਥੱਲੇ ਗਿੱਲਾ ਲੱਗ ਨਾ ਜਾਏ। ਚਾਹੀਦੀ ਤਾਂ ਫਿਰ ਹੈਗੀ ਇਹ ਸਾਰਿਆਂ ਨੂੰ ਹੀ, ਆਪਾਂ ਨੂੰ ਕੱਲਿਆਂ ਥੋੜ੍ਹੀ ਹੈ, ਟੋਟਲ ਸਰਕਾਰ ਨੂੰ ਵੀ, ਤੁਹਾਨੂੰ ਵੀ, ਆਪ ਨੂੰ ਵੀ। ਕਿੰਨੇ ਦਿਨ ਹੋ ਗਏ ਤੁਸੀਂ? ਸਾਨੂੰ ਆਇਆਂ ਨੂੰ ਤਾਂ ਹੋ ਗਏ ਸੱਤ ਅੱਠ ਦਿਨ ਹੋ ਗਏ ਜੀ। ਅੱਛਾ, ਜ਼ਿਆਦਾ ਹੀ ਪਾਏ ਹੋ ਗਏ। ਕਿਸੇ ਬਾਅਦ ਫਿਰ ਤਾਂ ਐਵੇਂ ਹੜਤਾਲ ਤੁਰੇ ਬਾਅਦ ਕਿੰਨੇ ਪੁੱਛਣੀ ਹੈ ਅਫਸਰ ਅਧਿਕਾਰੀ? ਕੋਈ ਨੀ ਦਿਸਦਾ ਨੀ ਮੰਡੀ ਜੀ ਦੇ, ਕਿਸੇ ਨੂੰ ਦਿਸਣਾ? ਆਹ ਹੈਗੇ ਨੇ ਵਿਚਾਰੇ ਭਈਏ, ਵਿਚਾਰੇ ਬੈਠੇ ਨੇ, ਉਹ ਲੋਸਮੈਂਟ ਕਰ ਜਾਂਦਾ ਸਪੀਕਰ ਵਾਲਾ, ਬੰਦ ਕਰੋ, ਕੀ ਕਰੀਏ ਫਿਰ? ਅੱਛਾ, ਇਹ ਚੱਲ ਰਹੀ ਹੈ ਜੀ ਨੰਬਰਦਾਰਾਂ ਦੀ, ਮਜ਼ਦੂਰਾਂ ਦੀ ਜੀ। ਅੱਛਾ, ਮਾਲ ਤਾਂ ਘੱਟਦਾ ਹੈ ਜੀ। ਅੱਛਾ, ਬਿਲਕੁਲ ਜੀ, ਮਾਲ ਵੀ ਘੱਟਦਾ, ਸਾਰਾ ਕੁਝ ਘੱਟਦਾ, ਇਹ ਨਹੀਂ ਵੀ ਕਿਹੜਾ ਝਟਕਬਾਦ ਲਾਉਣੀ, ਬੜੀ ਸੌਖੀ ਥੋੜ੍ਹੀ। ਇੱਕ ਦਿਨ 'ਚ ਕਿੰਨੀ ਵਾਰੀ ਫਿਰ ਪਲਟੀ ਲਾਉਂਦੇ? ਇਹ ਲਾਉਣੀ ਪਈ 2-3 ਵਾਰੀ ਪਊ ਜੀ। ਅੱਛਾ, ਉਹਦਾ ਕਾਰਨ ਕੀ ਹੈ ਪਲਟੀ ਮਾਰਨ? ਕਰਦਾ ਵੀ ਇਹ ਪਾਊਗਾ ਦਾ ਗਿੱਲਾ ਪਲਟੀ ਲਾਓ ਵੀ ਥੱਲੋ ਸੇਕ ਨਾ ਛੱਡ ਜੇ, ਹੋਰ ਤਾਂ ਕੀ, ਉਹ ਤਾਂ ਘੱਟ ਹੀ ਲੱਗਦੀ ਜੀ ਬੰਦਾ। ਅੱਛਾ, ਮੈਂ ਫਿਰ ਵੀ ਖਰੀਦ ਨਹੀਂ ਹੋ ਰਿਹਾ, ਕੁਛ ਨਹੀਂ ਦਿਸਦਾ ਜੀ। ਨਾਲੇ ਕਹਿੰਦੇ ਸੀ 1 ਤਰੀਕ ਨੂੰ ਸ਼ੁਰੂ ਹੋ ਜਾਣੀ। ਇਹ ਤਾਂ ਹੁਣ ਬਹੁਤ ਜੀ, ਇਹਨਾਂ ਦਾ ਕਹਿਣ ਦੇ ਮਤਲਬ ਬੜੇ, ਸਾਨੂੰ ਤਾਂ ਹੁਣ ਕਿਹਾ ਸਕਿਆ ਨਹੀਂ, ਸਾਡੇ ਅਨਪੜ੍ਹ ਬੰਦੇ ਹੈਗੇ ਆ। ਅੱਛਾ, ਹਾਂ, ਪਰੇਸ਼ਾਨੀਆਂ ਹੈਗੀਆਂ? ਹਾਂ, ਪਰੇਸ਼ਾਨੀਆਂ ਬਿਲਕੁਲ ਹੈਗੀਆਂ ਜੀ। ਜੇ ਪ੍ਰਬੰਧਾਂ ਦੀ ਗੱਲ ਕਰ ਲਈਏ ਮੰਡੀ ਦੇ ਅੰਦਰ, ਲੈਟਰਿੰਗ ਬਾਥਰੂਮ ਦੀ, ਰਹਿਣ ਦੀ, ਕਿਸਾਨਾਂ ਦੇ ਬਹਿਣ ਦੀ, ਜਾਂ ਉਹ ਕਿਸ ਤਰ੍ਹਾਂ ਦੇ ਹਾਲਾਤ? ਉਹ ਤਾਂ ਸਹੀ ਹੈ ਜੀ। ਅੱਛਾ, ਹਾਂ, ਐਵੇਂ ਆਖਣ ਵਾੜਤਿਆਂ ਦਾ ਕੰਮ ਠੀਕ ਹੈ ਜੀ? ਨਹੀਂ, ਕੋਈ ਸਰਕਾਰੀ ਪਾਣੀ ਪੂਣੀ ਦਾ ਇੰਤਜ਼ਾਮਾਤ ਹੈਗਾ ਕਿਧਰੇ? ਨਹੀਂ ਹੈਗਾ, ਪਰ ਉਹ ਨਹੀਂ ਹੈਗਾ ਸਰਕਾਰੀ, ਸਰਕਾਰੀ ਦਾ ਜੀ। ਅੱਛਾ, ਆੜਤੀਆਂ ਵੱਲੋਂ ਹੀ? ਹਾਂ, ਆੜਤੀਆਂ ਵੱਲੋਂ ਹੀ ਹੈਗਾ ਜਿਹੜਾ। ਸਰਕਾਰੀ ਕੋਈ ਨਹੀਂ ਦਿਖਦਾ? ਬਿਲਕੁਲ ਜੀ, ਬਿਲਕੁਲ ਨਹੀਂ ਦਿਖਦਾ, ਨਾ ਕੋਈ ਪਾਣੀ, ਨਾ ਕੋਈ ਲੈਟਰਿੰਗ, ਨਾ? ਨਹੀਂ ਨਹੀਂ ਜੀ, ਨਹੀਂ ਜੀ, ਨਹੀਂ, ਸਾਰੇ ਹੀ ਐਵੇਂ ਨੇ। ਹਾਂ, ਤੁਹਾਡੇ ਸਾਹਮਣੇ ਹੈ, ਵੇਖ ਲਓ ਜੀ। ਠੀਕ, ਕੀ ਨਾਂ ਹੈ ਜੀ? ਮੇਰਾ ਨਾਮ ਮੁਕੇਸ਼ ਹੈ ਜੀ। ਕਿਹੜੇ ਪਿੰਡੋਂ ਆਏ ਜੀ? ਕਮਾਲ ਆ ਜੀ ਵੀਰ ਜੀ। ਠੀਕ, ਪੁਰਨ ਚੰਦ ਹੈ ਪਿੰਡ ਛਾਣੇ ਚੋਂ ਜੀ। ਕਿੰਨੇ ਦਿਨ ਹੋ ਗਏ ਬੈਠੇ ਨੂੰ? ਸ਼ੁੱਕਰਵਾਰ ਦਾ ਬੈਠਾ। ਅੱਛਾ, ਕੀ ਸਮੱਸਿਆ ਕੀ ਆ ਰਹੀ ਹੈ? ਬੋਰੀਆਂ ਪੁੱਛਦਾ ਕੋਈ ਨਹੀਂ ਦਾਣਿਆਂ ਨੂੰ। ਅੱਛਾ, ਕੋਈ ਨਹੀਂ ਆਇਆ? ਨਾ, ਕੀ ਕਹਿੰਦੇ ਨੇ? ਕੀ ਪਤਾ ਕੀ ਕਹਿੰਦੇ ਨੇ, ਸਾਡੇ ਕੋਲ ਤਾਂ ਆਇਆ ਕੋਈ ਬੰਦਾ, ਸੌਖੇ ਮਨ ਕੀਤੀ ਜਾਂਦੇ ਆ। ਲੈਟਰਿੰਗ ਬਾਥਰੂਮ ਫਿਰ ਔਖੇ ਸੌਖੇ ਕੋਈ ਆੜ ਤੇ ਕਰ ਆਣ ਤਾਈ ਅਈ ਮਨੇ ਬਾਹਰ ਟੁਰ ਫਿਰ ਆਇਆ ਕੀ ਬਹਿਣਾ ਹੀ ਪੈਂਦਾ, ਤੇ ਧਨ ਪਿੱਛੇ ਪਾਣੀ ਪੂਣੀ ਦਿੰਦੇ ਹੀ ਨੇ, ਮਾੜਾ ਮੋਟਾ ਅੰਦਰ ਅੰਦਰ ਜਾ ਕੇ ਪੀਣਾ ਪੈਂਦਾ ਹੈ। ਆੜਤੀਆਂ ਆੜਤੀਆਂ ਕੋਲ ਪੀਵੀ ਦਾ ਅੰਦਰ ਜਾ ਕੇ? ਉਂਝ ਸਰਕਾਰ ਦੇ ਕੋਈ ਪ੍ਰਬੰਧ ਨਾ? ਕੋਈ ਪ੍ਰਬੰਧ ਕੋਈ ਨਹੀਂ ਜੀ, ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਸਾਨੂੰ ਤਾਂ। ਮਾਲ ਹੁਣ 4 ਕਿੱਲਿਆਂ ਦਾ ਮੈਂ ਲਿਆ, 2 ਕਿੱਲਿਆਂ ਦਾ ਉਹ ਬਿੱਲੀ ਲਿਆ, ਤਾਇਪ ਦਾ ਮੁੰਡਾ ਲਿਆ 1.5 ਕਿੱਲੇ ਦਾ। ਅੱਛਾ, ਪਰੇਸ਼ਾਨੀ ਹੈ? ਹਾਂ, ਕਿੰਨੀ ਕੁ ਪਰੇਸ਼ਾਨੀ ਫਿਰ ਸਮਝ ਲਓ? ਸਹਿ ਸਾਰੀ ਹੈ, ਕਿੰਨਾ ਝੂਠ ਮਾਰੀ ਉਨੀ ਹੋਈ ਪਈ, ਕੋਈ ਬੰਦਾ ਨਹੀਂ ਆਇਆ ਸਾਡੇ ਕੋਲ ਖਾਲੀ। ਕੋਈ ਅਧਿਕਾਰੀ, ਕੋਈ ਅਫਸਰ, ਕੋਈ ਲੀਡਰ, ਕੋਈ ਬੰਦਾ ਨਹੀਂ ਆਇਆ। ਝੋਨੇ ਦਾ ਪ੍ਰਬੰਧ, ਜਿਹੜੇ ਮੰਡੀਆਂ ਦੇ ਮੁੱਢਲੇ ਪ੍ਰਬੰਧ ਨੇ ਸਾਰੇ ਮੁਕੰਮਲ ਕਰਵਾ ਚੁੱਕੇ ਹਾਂ ਅਸੀਂ, ਇਸ ਬਾਬਤ ਆਪਾਂ ਸਰਟੀਫਿਕੇਟ ਵੀ ਦੇ ਚੁੱਕੇ ਹਾਂ, ਹੈ ਨਾ, DMO ਸਾਹਿਬ ਨੂੰ ਉੱਪਰ, ਹੈੱਡ ਆਫਿਸ ਵੀ, ਕਿ ਜਿਹੜੇ ਬਿਜਲੀ ਪਾਣੀ ਛਾਂ ਦੇ ਪ੍ਰਬੰਧ ਹੁੰਦੇ ਨੇ ਸਾਰੇ ਆਲਮੋਸਟ ਕੰਪਲੀਟ ਹੋ ਚੁੱਕੇ ਆ। ਅਤੇ ਜਿੱਥੋਂ ਤੱਕ ਝੋਨੇ ਦੀ ਅਰਾਈਵਲ ਹਜੇ ਸ਼ੁਰੂ ਨਹੀਂ ਹੋਈ ਮੰਡੀਆਂ ਦੇ ਵਿੱਚ, ਫੋਕਲ ਪੁਆਇੰਟਾਂ ਦੇ ਵਿੱਚ, ਮੇਨ ਮੰਡੀ ਦੇ ਵਿੱਚ ਅਰਾਈਵਲ ਸਟਾਰਟ ਹੋਈ ਹੈ, ਬਾਸਮਤੀ ਦੀ ਸਟਾਰਟ ਹੋਈ ਹੈ, ਪਰਮਲ ਹਜੇ ਸਟਾਰਟ ਨਹੀਂ ਹੋਈ। ਅਤੇ ਪਰਮਲ ਦੀ ਕੋਈ ਅਰਾਈਵਲ ਨਹੀਂ ਹੋਈ ਅਜੇ ਤੱਕ ਮੰਡੀ ਦੇ ਵਿੱਚ। ਕੁਛ ਜਿਹੜਾ ਆੜਤੀਆਂ ਦੀ ਹੜਤਾਲ ਚੱਲਦੀ ਹੈ ਅਤੇ ਆਪਣੇ ਲੇਬਰ ਵਾਲੇ ਹੜਤਾਲ ਚੱਲਦੀ ਹੈ, ਇਹਨਾਂ ਨੇ ਵੀ ਕੁਛ ਆਪਣੇ ਹੱਦ ਤੱਕ ਰੋਕ ਰੱਖਿਆ ਜ਼ਿਮੀਦਾਰਾਂ ਨੂੰ ਵੀ ਮੰਡੀ ਦੇ ਵਿੱਚ ਹਜੇ ਝੋਨਾ ਨਾ ਲਿਆਓ ਜੇ, ਕਿਉਂਕਿ ਸਾਡੀ ਹੜਤਾਲ ਚੱਲਦੀ ਹੈ। ਮੰਡੀ ਦੇ ਅੰਦਰ ਕਾਫੀ ਵੱਡੀ ਗਿਣਤੀ ਜਿਹੜੀ ਅਰਾਈਵਲ ਹੋ ਚੁੱਕੀ ਹੈ, ਕਿਸਾਨ ਵੀ ਆ ਚੁੱਕੇ ਨੇ, ਪਰ ਕਿਤੇ ਨਾ ਕਿਤੇ ਖੱਜਲ ਖੁਆਰ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਸਰਕਾਰ 1 ਤਰੀਕ ਤੋਂ ਖਰੀਦ ਸ਼ੁਰੂ ਕਰਨ ਦੀ ਜਿਹੜੇ
ਕਿਹਾ ਗਿਆ ਸੀਗਾ, ਪਰ ਹਜੇ ਤੱਕ ਖਰੀਦ ਨਹੀਂ ਕੀਤੀ। ਹਾਂ, ਕੁਛ ਆੜਤੀਆਂ ਦੀਆਂ ਪੂਰੇ ਪੰਜਾਬ ਲੈਵਲ 'ਤੇ ਕੁਛ ਮੰਗਾਂ ਹੈਗੀਆਂ ਨੇ ਸਰਕਾਰ ਦੇ ਲੈਵਲ 'ਤੇ, ਅਤੇ ਜਿਹਦੇ ਸੰਬੰਧ 'ਚ ਸਾਨੂੰ ਅੱਜ ਮੈਮੋਰੈਂਡਮ ਵੀ ਦੇ ਕੇ ਗਏ ਆਪਣੀ ਮੰਗਾਂ ਸੰਬੰਧੀ, ਉਹਦੇ ਵਿੱਚ ਕਾਫੀ ਆਹ ਦੇਖੋ ਦੇ ਕੇ ਗਏ ਆ ਮੈਮੋਰੈਂਡਮ ਜਿਹੜਾ ਇਹ, ਅਤੇ ਇਹਦੇ ਵਿੱਚ ਕੁਛ ਮੰਗਾਂ ਹੈਗੀਆਂ ਨੇ ਇਹਨਾਂ ਦੀਆਂ ਜੋ ਡਿਮਾਂਡ ਕਰ ਰਹੇ ਆ ਸਰਕਾਰ ਤੋਂ। ਦੇਖੋ ਸਰਕਾਰ ਜਦੋਂ ਜਲਦ ਤੋਂ ਜਲਦ ਇਹਨਾਂ ਦਾ ਫੈਸਲਾ ਕਰਦੀ, ਮੰਗਾਂ ਇਹਨਾਂ ਨੂੰ ਮੰਗਦੀ ਹੈ ਜਾਂ ਕਿਵੇਂ ਇਹਨਾਂ ਨੂੰ ਸੈਟੀਸਫਾਈਡ ਕਰਦੀ ਹੈ ਸਰਕਾਰ, ਅਤੇ ਉਸ ਹਿਸਾਬ ਨਾਲ ਫਿਰ ਮੰਡੀ ਦੀ ਖਰੀਦ ਦਾ ਕੰਮ ਸ਼ੁਰੂ ਹੋ ਜਾਊਗਾ। ਕਿਸਾਨ ਪਰੇਸ਼ਾਨ ਹੋ ਰਿਹਾ? ਨਹੀਂ, ਹਜੇ ਤੱਕ ਬਾਸਮਤੀ ਦੀ ਅਰਾਈਵਲ ਹੈ ਜੀ, ਪਰਮਲ ਦੀ ਅਰਾਈਵਲ ਵੀ ਨਹੀਂ ਹੋਈ ਹੈ। ਅਤੇ ਜਿਹੜਾ ਬਾਸਮਤੀ ਪਹਿਲਾਂ ਤਾਂ ਰੂਟੀਨ ਦੇ ਵਿੱਚ ਵਿਕ ਰਿਹਾ ਸੀ, ਆਹ ਜਿਹੜੀ ਹੁਣ ਅੱਜ ਤੋਂ ਜਿਵੇਂ ਸਮਝ ਲਓ ਇਹਨਾਂ ਨੇ ਹੜਤਾਲ ਪੂਰਨ ਤੌਰ 'ਤੇ ਪੰਜਾਬ ਲੈਵਲ 'ਤੇ ਕੀਤੀ ਹੈ। ਇਹ ਇਕੱਲਾ ਫਾਜ਼ਿਲਕਾ ਜਾਂ ਜਲਾਲਾਬਾਦ ਦਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬ ਦਾ ਇਹਨਾਂ ਦਾ ਮਸਲਾ ਹੈਗਾ ਜੀ, ਰੇਟਾਂ ਰੂਟਾਂ ਦਾ ਲੈ ਕੇ ਅਤੇ ਕੁਛ ਹੋਰ ਮੰਗਾ ਦਾਮੀ ਦਾ ਵੀ ਹੈਗਾ ਜੀ। ਕਿਸਾਨ ਕਹਿ ਰਹੇ ਨੇ ਕਿ ਮੰਡੀ ਦੇ ਅੰਦਰ ਸਫਾਈ ਨਹੀਂ ਹੈ, ਸ਼ੈੱਡਾਂ ਦੇ ਅੰਦਰ ਜਿਹੜੇ ਪੌਂਗ ਖੜੇ ਨੇ, ਟਰੱਕ ਖੜੇ ਨੇ, ਬਾਹਰ ਦੇ ਵਹੀਕਲ ਖੜੇ ਨੇ, ਪਰ ਮਾਰਕੀਟ ਕਮੇਟੀ ਜਿਹੜਾ ਧਿਆਨ ਨਹੀਂ ਦੇ ਰਹੀ। ਨਹੀਂ, ਇਸ ਤਰ੍ਹਾਂ ਜਿਹੜੇ ਅਸੀਂ ਵਹੀਕਲ ਜਿੰਨੇ ਵੀ ਸੀਗੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੇ ਕਢਵਾ ਦਿੱਤੇ ਸੀਗੇ। ਤੁਹਾਨੂੰ ਪਤਾ ਹੋਣਾ ਕੁਛ ਲਾਸਟ ਦਿਨਾਂ ਦੇ ਵਿੱਚ ਹੀ ਆਪਣੇ ਇੱਥੇ ਪਾਰਟ ਹੋ ਕੇ ਹਟਿਆ ਗਿਆ ਮੰਡੀ ਦੀ ਸਫਾਈ, ਉਹਦੇ ਕਰਕੇ ਹੋਰ ਵੀ ਜ਼ਿਆਦਾ ਪਿਛਲੇ ਸਾਲ ਨਾਲੋਂ ਬੈਟਰ ਸਫਾਈ ਕੀਤੀ ਕਰਵਾਈ ਅਸੀਂ, ਅਤੇ ਜਿਹੜੇ ਵਹੀਕਲ ਸਾਰੇ ਕਢਵਾ ਸਕੇ। ਰੂਟੀਨ ਦੇ ਵਿੱਚ ਕੋਈ ਦੋ ਚਾਰ ਆ ਕੇ ਰਾਤ ਰਾਤੀ ਕੋਈ ਠੱਲ ਗਿਆ, ਉਹ ਅਲੱਗ ਮੈਟਰ ਹੈ, ਉਹਨੂੰ ਵੀ ਅਸੀਂ ਧਿਆਨ 'ਚ ਕਰ ਰਹੇ ਹਾਂ ਜਿਹੜਾ ਹੈਗਾ ਗਾ, ਉਹਨੂੰ ਕਢਵਾ ਕੇ ਬਾਹਰ ਅਤੇ ਮੁਕੰਮਲ ਤੌਰ 'ਤੇ ਖਾਲੀ ਕਰਵਾਈ ਅਸੀਂ ਮੰਡੀ। ਕਿਸਾਨਾਂ ਦਾ ਕਹਿਣਾ ਕਿ ਗੰਦਗੀ ਬਹੁਤ ਹੈ ਜੀ, ਜਿਹੜਾ ਪੂਰਾ ਹਾਲਾਤ ਜਿਹੜੇ ਮਾੜੇ ਨੇ, ਬਾਥਰੂਮਾਂ ਦੇ ਉੱਪਰ ਤਾਲੇ ਲੱਗੇ ਹੋਏ ਨੇ, ਬਾਥਰੂਮ ਕੰਮ ਵਰਕਿੰਗ ਵਿੱਚ ਨਹੀਂ, ਬਾਥਰੂਮ ਜਿਹੜੇ ਚੰਗੇ ਨੇ ਉਹਨਾਂ ਨੂੰ ਤਾਲੇ ਲੱਗੇ ਨੇ, ਜਿਹੜੇ ਓਪਨ ਹੈਗੇ ਨੇ ਉਹਨਾਂ 'ਚ ਗੰਦਗੀ ਹੈਗੀ। ਨਹੀਂ ਨਹੀਂ, ਬਾਥਰੂਮ ਇਸ ਤਰ੍ਹਾਂ ਨਾ ਜੀ, ਬਾਥਰੂਮ ਅਸੀਂ ਪੂਰੇ ਕੰਪਲੀਟ ਕਰਵਾ ਕੇ ਸਾਫ਼ ਕਰਵਾ ਕੇ, ਇੱਕ ਵਾਰੀ ਕੁਛ ਟਾਈਮ ਵਾਸਤੇ ਲੋਕ ਲਗਵਾਏ ਸੀਗੇ ਵੀ ਤਾਂ ਕਿ ਆਸੇ ਪਾਸੇ ਆ ਕੇ ਪਹੀਏ ਵਗੈਰਾ ਕੋਈ ਹੋਰ ਆ ਕੇ ਗੰਦ ਨਾ ਮਾਰ ਦੇਵੇ, ਜ਼ਿਮੀਂਦਾਰਾਂ ਨੂੰ ਦਿੱਕਤ ਨਾ ਆਵੇ। ਮੰਡੀ ਦੇ ਵਿੱਚ ਹੁਣ ਝੋਨਾ ਸ਼ੁਰੂ ਹੋ ਗਿਆ, ਹੁਣ ਅਸੀਂ ਖੋਲ੍ਹਤੇ ਨਾਲ ਦੀ ਨਾਲ ਹੀ ਸਾਰੇ। ਅਵਾਰਾ ਪਸ਼ੂ ਦੀ ਵੀ ਦਿੱਕਤ ਦੱਸ ਰਹੇ ਨੇ ਕਿਸਾਨ ਜੀ? ਅਵਾਰਾ ਪਸ਼ੂ ਹੁਣ ਤਾਂ ਹੈ ਨਹੀਂ ਗਾ ਮੰਡੀ ਦੇ ਵਿੱਚ ਜੀ ਬਿਲਕੁਲ ਵੀ, ਅਤੇ ਕੋਈ ਇੱਕਾ ਦੁੱਕਾ ਹੋਊਗਾ ਅਤੇ ਉਹ ਅਸੀਂ ਬੰਦੇ ਲਗਾਏ ਹੋਏ ਆ ਵੀ ਜਾਂ ਉਹਨੂੰ ਕਿਸੇ ਨੂੰ ਵੀ ਕੋਈ ਨਜ਼ਰ ਆਉਂਦਾ ਤਾਂ ਨਾਲ ਦੀ ਨਾਲ ਉਹਨੂੰ ਬਾਹਰ ਕੱਢਿਆ ਜਾਵੇ। ਕਿਸਾਨ ਕਹਿ ਰਹੇ ਨੇ ਕਿ ਰਾਤਾਂ ਦੀ ਨੀਂਦ ਆਰਾਮ ਕੀਤੀ ਖੜੇ ਨੇ ਅਵਾਰਾ ਪਸ਼ੂ, ਕਿਉਂਕਿ ਰਾਤਾਂ ਨੂੰ ਵੀ ਮੋਟਰਸਾਈਕਲਾਂ ਦੇ ਮਗਰ ਲੱਗ ਲੱਗ ਕੇ ਪਜਾਣਾ ਪੈਂਦਾ ਪਸ਼ੂ। ਸੀਗੇ ਤੁਹਾਡੀ ਗੱਲ ਠੀਕ ਹੈ, ਪਹਿਲਾਂ ਸੀਗੇ ਸਬਜ਼ੀ ਮੰਡੀ ਆਪਣੇ ਵੇਚੇਗੀ ਜਿੱਦਾਂ, ਉਹਦੇ ਕਰਕੇ ਕੁਛ ਪਸ਼ੂ ਸੀਗੇ, ਪਰ ਅਸੀਂ ਜੰਗੀ ਪੱਧਰ 'ਤੇ ਕੰਮ ਕੀਤਾ ਪਸ਼ੂਆਂ ਨੂੰ ਲੈ ਕੇ ਅਤੇ ਸਫਾਈਆਂ ਨੂੰ ਲੈ ਕੇ। ਹੁਣ ਇਸ ਟਾਈਮ ਦੇ ਵਿੱਚ ਬਹੁਤ ਹੀ ਕੋਈ ਘੱਟ ਇੱਕਾ ਦੁੱਕਾ ਕੋਈ ਹੋ ਸਕਦਾ ਹੋਵੇ ਤਾਂ, ਕਿਉਂਕਿ ਬੰਦਿਆਂ ਨੂੰ ਅਸੀਂ ਸਖ਼ਤ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਪਸ਼ੂ ਕਿਸੇ ਤਰ੍ਹਾਂ ਦਾ ਕੋਈ ਵੀ ਅੰਦਰ ਨਾ ਵੜੇ, ਜੇ ਕੋਈ ਆਉਂਦਾ ਤਾਂ ਉਹਨੂੰ ਨਾਲ ਦੀ ਨਾਲ ਬਾਹਰ ਕੱਢਿਆ ਜਾਵੇ। ਉਹ ਮੁਲਾਜ਼ਮ ਤੇ ਫਿਰ ਜਿਹੜੀ ਹੈਗੀ ਦਫ਼ਤਰੀ ਜਿਹੜੀ ਪ੍ਰਸ਼ਾਸਕੀ ਕਾਰਵਾਈ ਉਹਦੇ 'ਤੇ ਕੀਤੀ ਜਾਊਗੀ, ਸਖ਼ਤੀ ਨਾਲ ਐਕਸ਼ਨ ਲਿਆ ਜਾਊਗਾ, ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਗਈਆਂ ਨੇ ਵੀ ਸੀਜ਼ਨ ਟਫ ਹੈਗਾ, ਥੋੜ੍ਹਾ ਜਿਹਾ ਆਪਣਾ ਜਿਹੜਾ ਡਿਊਟੀ ਨੂੰ ਪ੍ਰਤੀ ਸੁਚੇਤ ਰਹਿਣ, ਅਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਕਰਦਾ ਡਿਊਟੀ ਦੇ ਪ੍ਰਤੀ, ਚਾਹੇ ਮੈਂ ਹੀ ਕਿਉਂ ਨਾ, ਉਹਦੇ ਖਿਲਾਫ਼ ਕਾਰਵਾਈ ਤਾਂ ਹੋਊਗੀ ਜੀ। ਸਰ ਤੁਹਾਡੀ ਮਾਰਕੀਟ ਕਮੇਟੀ ਦੇ ਆਲੇ ਦੁਆਲੇ ਗੰਦਗੀ ਬਹੁਤ ਦੇਖਣ ਨੂੰ ਮਿਲ ਰਹੀ, ਅਸੀਂ ਵੀ ਖੁਦ ਦੌਰਾ ਕੀਤਾ ਕਈ ਥਾਵਾਂ ਦੇ ਉੱਤੇ, ਗੰਦਗੀ ਕਾਫੀ ਆ ਗਈ। ਇਹ ਡੇਲੀ ਰੂਟੀਨ ਦੇ ਵਿੱਚ ਸਫਾਈ ਹੁੰਦੀ ਹੈ ਜੀ, ਸ਼ਾਮ ਨੂੰ ਜਾਂ ਕਿਵੇਂ ਕੋਈ ਲਿਫਾਫੇ ਪੰਨੇ ਉੱਡ ਕੇ ਆ ਗਏ ਇਕੱਠੇ ਹੋ ਗਏ ਅਤੇ ਸੁਬਹ ਫਿਰ ਇਹ ਸਫਾਈ ਹੋ ਜਾਂਦੀ ਹੈ ਨਾਲ ਦੀ ਨਾਲ, ਇਹ ਰੂਟੀਨ ਦੇ ਵਿੱਚ ਸਫਾਈ ਚੱਲਦੀ ਸਾਡੀ ਜਿਹੜੇ ਆਲੇ ਦੁਆਲੇ ਹੈਗੀ ਹੈ। ਉਮੀਦ ਦੇਖੋ ਜੀ, ਹੁਣ ਸਰਕਾਰ 'ਤੇ ਡਿਪੈਂਡ ਕਰਦਾ, ਜਿਹੜੀਆਂ ਆੜਤੀਆਂ ਨੂੰ ਲੈ ਕੇ ਮੰਗਾਂ ਨੂੰ ਲੈ ਕੇ ਇਹਨਾਂ ਨੇ ਰੋਸ ਪ੍ਰਦਰਸ਼ਨ ਕਰ ਰਹੇ ਹੈ, ਕਦੋਂ ਤੱਕ ਸਰਕਾਰ ਇਹਨਾਂ ਦੀ ਮੰਗਾਂ ਮੰਨਦੀ ਹੈ, ਅਤੇ ਨਾਲ ਦੀ ਨਾਲ ਮੇਰੇ ਹਿਸਾਬ ਨਾਲ ਜਲਦੀ ਤੋਂ ਜਲਦੀ ਸੋਰਟ ਆਊਟ ਹੋਣਾ ਚਾਹੀਦਾ ਹੈਗਾ। ਇਹ ਹੈਗਾ ਵੀ ਆਪਣਾ ਝੋਨਾ ਜਿਹੜਾ ਹੈਗਾ ਸੁਕਾ ਕੇ ਲਿਆਂਦਾ ਜਾਵੇ ਮੰਡੀ ਦੇ ਵਿੱਚ, ਜਿਹੜਾ ਜਮ੍ਹਾਂ ਹੈਗਾ 17 ਮੋਇਸਚਰ ਹੈਗਾ ਪਰਮਲ ਝੋਨੇ ਦਾ, ਅਤੇ ਉਸ ਤੋਂ ਵੱਧ ਨਾ ਹੋਵੇ, ਅਤੇ ਨਾਲ ਦੀ ਨਾਲ ਵਿਕ ਜੂਗਾ ਝੋਨਾ, ਪਰਮਲ ਸਟਾਰਟ ਹੋ ਜੂਗਾ ਜਦੋਂ ਤੱਕ ਇਹਨਾਂ ਦਾ ਕੀ ਕਹਿੰਦੇ ਨੇ ਆੜਤੀਆਂ ਦੀ ਮੰਗਾਂ ਦਾ ਮਸਲਾ ਹੱਲ ਹੁੰਦਿਆਂ ਨਾਲ ਦੀ ਨਾਲ। ਬਾਕੀ ਅਸੀਂ ਆਪਦੇ ਲੈਵਲ 'ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਜਦੋਂ ਤੱਕ ਸਰਕਾਰੀ ਖਰੀਦ ਨਹੀਂ ਸ਼ੁਰੂ ਹੁੰਦੀ ਘੱਟੋ ਘੱਟ ਪ੍ਰਾਈਵੇਟ ਖਰੀਦ ਤਾਂ ਸ਼ੁਰੂ ਕਰਵਾਈ ਜਾਵੇ। ਚਲੋ ਪ੍ਰਾਈਵੇਟ ਤਾਂ ਸੈਲਰ ਵਾਲੇ ਲੈਣ ਨੂੰ ਤਿਆਰ ਹੈਗੇ,
ਬਸ ਆੜਤੀਆਂ ਦਾ ਹੀ ਹੈਗਾ, ਇਹ ਵੇਚਣ ਨੂੰ ਤਿਆਰ ਨਹੀਂ ਹੈਗਾ ਹਾਲੇ ਤੱਕ। ਕਹਿੰਦੇ ਸਾਡਾ ਪੰਜਾਬ ਲੈਵਲ ਤੱਕ ਜਿਹੜਾ ਮਸਲਾ ਹੈਗਾ, ਜਦੋਂ ਤੱਕ ਹੱਲ ਨਹੀਂ ਹੁੰਦਾ ਗਾ ਅਸੀਂ ਖਰੀਦ ਵੇਚ ਦਾ ਕੰਮ ਨਹੀਂ ਕਰਾਂਗੇ। ਲੱਗਦਾ ਨਹੀਂ ਕਿ ਕਿਸਾਨ ਪਰੇਸ਼ਾਨ ਹੋਏਗਾ ਮੰਡੀ ਵਿੱਚ? ਕਿਸਾਨ ਦੇਖੋ ਜੀ, ਮੰਡੀ ਦੇ ਵਿੱਚ ਹੁਣ ਜੇ ਕੋਈ ਝੋਨਾ ਲੈ ਕੇ ਆਇਆ ਨਹੀਂ ਵਿਕਦਾ, ਉਹਨੂੰ ਪਰੇਸ਼ਾਨੀ ਤਾਂ ਹੈਗੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਗੀ। ਪਰ ਅਸੀਂ ਆਪਦੇ ਪੱਧਰ 'ਤੇ ਵੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਇਹਨਾਂ ਨੂੰ ਕਨਵਿੰਸ ਕਰੀਏ ਆੜਤੀਆਂ ਨੂੰ ਵੀ ਪ੍ਰਾਈਵੇਟ ਖਰੀਦ ਤਾਂ ਐਟਲੀਸਟ ਤੁਸੀਂ ਸ਼ੁਰੂ ਕਰੋ, ਜਦੋਂ ਤੱਕ ਪਰਮਲ ਨਹੀਂ ਆਉਂਦਾ ਬਾਸਮਤੀ ਦੀ ਖਰੀਦ ਆਪਣੇ ਵੱਧ ਤੋਂ ਵੱਧ ਰੇਟ ਦੇ ਹਿਸਾਬ ਨਾਲ ਵੇਚੀ ਜਾਵੇ। ਜਿਸ ਤਰ੍ਹਾਂ ਕਿਸਾਨ ਮੀਡੀਆ ਦੇ ਅੱਗੇ ਆ ਕੇ ਆਪਦੀਆਂ ਪਰੇਸ਼ਾਨੀਆਂ ਦੱਸ ਰਹੇ ਨੇ, ਉਹਨਾਂ ਦਾ ਹੱਲ ਕਿਸ ਤਰ੍ਹਾਂ ਦਾ ਕੀਤਾ ਜਾਏਗਾ? ਮਾਰਕੀਟ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਕਦਮ ਜਿਹੜੇ? ਕਿਸਾਨ ਦਾ ਜਿਹੜਾ ਹੈਗਾ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਕੰਮ ਕੀਤਾ, ਕਿਉਂਕਿ ਕਿਸਾਨਾਂ ਨਾਲ ਹੀ ਸਾਰਿਆਂ ਦਾ ਕੰਮ ਚੱਲਦਾ ਜੀ, ਚਾਹੇ ਕੋਈ ਮਾਰਕੀਟ ਕਮੇਟੀ ਹੈ, ਚਾਹੇ ਕੋਈ ਵਪਾਰੀ ਹੈ ਅਤੇ ਚਾਹੇ ਕੋਈ ਆੜ੍ਹਤੀ ਹੈਗਾ, ਸਾਰੇ ਇਹਨਾਂ ਦੇ ਸਿਰ 'ਤੇ, ਕਿਸਾਨੀ ਸਿਰ 'ਤੇ ਸਾਰਾ ਕੰਮ ਆਪਣੇ ਪੂਰੇ ਪੰਜਾਬ ਦਾ ਚੱਲ ਰਿਹਾ ਹੈਗਾ, ਅਤੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਜੇ ਕੋਈ ਆਉਂਦੀ ਹੈ ਤਾਂ ਮੌਕੇ 'ਤੇ ਫੌਰੀ ਤੌਰ 'ਤੇ ਉਹਦਾ ਹੱਲ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ, ਉਹਨਾਂ ਦੇ ਖਿਲਾਫ਼ ਬਣਦੀ ਕਾਰਵਾਈ ਕੀਤੀ ਜਾਊਗੀ। ਪਹਿਲੀ ਗੱਲ ਤਾਂ ਹੱਲ 100% ਕਰਾਇਆ ਜਾਊਗਾ, ਜੇ ਕੋਈ ਇਨਕੇਸ ਕੋਈ ਇਨਕੈਲੀ ਕਰਦਾ ਉਹਦੇ ਖਿਲਾਫ਼ ਆਪਾਂ ਬਣਦੀ ਕਾਰਵਾਈ ਨਾਲ ਦੀ ਨਾਲ ਐਕਸ਼ਨ 'ਚ ਲਵਾਂਗੇ ਜੀ। ਵਾਧਾ ਕੁਛ। ਅੱਛਾ, ਕੀ ਸਮੱਸਿਆ ਆ ਰਹੀ ਹੈ ਜੀ? ਸਮੱਸਿਆ ਜੀ 25% ਵਧਾਉਣਾ ਸੀ ਅਤੇ ਸਭ ਵਧਾਏ ਨਹੀਂ, ਇਹ ਡਿਮਾਂਡ ਵੀ 25% ਵਧਾਏ ਜਾਏ ਮਜ਼ਦੂਰੀ। ਅੱਛਾ ਜੀ, 3-4 ਸਾਲ ਹੋਏ ਚੀਫ ਮਿਨਿਸਟਰ ਨੇ ਹਾਂ ਭਰੀ ਸੀ ਵੀ 25% ਵਧਾਉਣਾ ਹੈ ਅਤੇ ਉਹ ਵਧਾਏ ਨਹੀਂ ਉਹਨਾਂ ਨੇ। ਹੁਣ ਤੁਸੀਂ ਫੈਸਲਾ ਕੀ ਲਿਆ ਜੀ? ਵੀ 25% ਵਧਾ ਦੇ, ਫੈਸਲਾ ਇਹੀ ਹੋਈ। ਅੱਛਾ, ਅਤੇ ਹੁਣ ਮੰਡੀਆਂ 'ਚ ਕੰਮ ਨਹੀਂ ਚੱਲ ਰਿਹਾ? ਨਹੀਂ ਸਰ, ਪੰਜਾਬ 'ਚ ਹਾਲ ਪੰਜਾਬ 'ਚ ਬੰਦੇ ਕਿੰਨਾ ਵੱਲੋਂ ਕੀਤਾ ਗਿਆ? ਮਜ਼ਦੂਰਾਂ ਵੱਲੋਂ। ਅੱਛਾ, ਹੜਤਾਲ ਹੈ ਜੀ, ਪੰਜਾਬ ਹੜਤਾਲ ਵੱਲੋਂ ਆ ਰਿਹਾ। ਅਤੇ ਫਿਰ ਹੁਣ ਗੁਜ਼ਾਰਾ ਕਿਵੇਂ ਹੋਏਗਾ, ਕੰਮ ਕਿਵੇਂ ਚੱਲੇਗਾ ਜੀ? ਹੜਤਾਲ ਦਾ ਜਿਵੇਂ ਆਰਡਰ ਹੋਵੇ ਉਸ ਤਰ੍ਹਾਂ ਚੱਲਣਾ ਜੀ। ਅਤੇ ਕਿੰਨੀ ਕੁ ਫਸਲ ਜਿਹੜੀ ਆ ਚੁੱਕੀ ਹੈ ਜੀ? ਇਹ ਸ਼ੁਰੂਆਤ ਹੀ ਹੋਈ ਹੈ। ਅੱਛਾ, ਮੰਡੀ 'ਚ ਆ ਗਈ ਹੈ, ਕਿੰਨੀ ਕੁ ਹੋਏਗੀ ਫਿਰ ਆਈਡੀਆ ਜੀ? ਅੰਦਾਜ਼ਾ ਵੀ ਬਹੁਤ ਮਾਲ ਪਿਆ ਇੱਥੇ, ਸ਼ੁਰੂਆਤ ਹੋਈ ਆਈ ਜਾਂਦੇ ਕਿਸ ਤਾਂ ਫਿਰ ਇਹ ਤਾਂ ਸ਼ੁਰੂਆਤ ਹੈਗੀ। ਆੜ ਤੇ ਡਿਮਾਂਡ ਵੀ ਬਹੁਤ ਹੈ, ਇੰਨੇ ਸਾਲ ਦੀ ਚੱਲੀ ਜਾਂਦੀ, ਉਹਨਾਂ ਦੀ ਵੀ ਲੋਸ ਜਾਂਦਾ ਪਿਆ ਅਤੇ ਮਜ਼ਦੂਰਾਂ ਦਾ ਲੋਸ ਜਾਂਦਾ ਪਿਆ। ਉਹ ਤਾਂ ਕਮੇਟੀ ਦਾ ਉਹਨਾਂ ਦਾ ਪ੍ਰਬੰਧ ਹੋਣਾ ਚਾਹੀਦਾ, ਕਮੇਟੀ ਦਾ ਤਰਫੋਂ ਆੜ ਦੇ ਤਰਫੋਂ ਕੋਈ ਸਾਰੀ ਸੁਵਿਧਾ ਹੈ, ਸਰਕਾਰ ਵੱਲੋਂ ਨਹੀਂ ਹੈਗੀ? ਸਰਕਾਰ ਵੱਲੋਂ ਨਹੀਂ ਜੀ, ਮਜ਼ਦੂਰਾਂ ਵੱਲੋਂ ਸਾਰੀ ਸੁਵਿਧਾ ਹੈ। ਅੱਛਾ, ਮਜ਼ਦੂਰਾਂ ਅਤੇ ਆੜਤੀਆਂ ਵੱਲੋਂ ਸੁਵਿਧਾ ਹੈਗੀ ਪਰ ਸਰਕਾਰ ਵੱਲੋਂ ਨਹੀਂ ਮਿਲਦੀ? ਹਾਂ, ਕੀ ਮੰਗ ਕਰਦੇ ਹੋ ਜੀ? ਉਹ ਜ਼ਿਮੀਂਦਾਰ ਸਹੂਲਤਾਂ ਦੇਣ, ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਪਾਣੀ ਸਹੂਲਤਾਂ ਦੇਣ, ਕੋਈ ਆਰਾਮਦਾਇਕ ਬਣਾਵੇ। ਮਜ਼ਦੂਰਾਂ ਤਰਫ ਕੋਈ ਵਿਲੀ ਨਹੀਂ, ਜ਼ਿਮੀਂਦਾਰ ਨੂੰ ਸੰਭਾਲਦੇ ਨੇ, ਮਾਲ ਸੰਭਾਲਦੇ ਪਏ ਨੇ, ਹਰ ਚੀਜ਼ ਵੀ ਮਾਲ ਧਿਆਨ ਦਿੰਦੇ ਪਏ ਨੇ, ਹਰ ਚੀਜ਼ ਵੀ ਪਰੇਸ਼ਾਨ ਨੇ, ਇਹ ਜੇ ਸਰਕਾਰ ਗੱਲ ਸੁਣਦੀ ਨਹੀਂ ਪਈ, ਪਰੇਸ਼ਾਨੀ ਹੈ ਮਜ਼ਦੂਰਾਂ ਨੂੰ, ਮਜ਼ਦੂਰਾਂ ਨੂੰ ਆੜ੍ਹਤੀਆਂ ਦੀ ਵੀ ਪਰੇਸ਼ਾਨੀ, ਉਹਨਾਂ ਵੀ ਲੋਸ ਜਾਂਦਾ ਪਿਆ ਨਾ, ਇਹ ਸਰਕਾਰ ਨਹੀਂ ਚਾਹੁੰਦੀ ਹੈ ਵੀ ਮਸਲਾ ਹੱਲ ਹੋਵੇ, ਸਰਕਾਰ ਚਾਹੇ ਤਾਂ ਅੱਜ ਦਾ ਮਸਲਾ ਹੱਲ ਹੋਵੇ, ਤਾਂ ਆੜ੍ਹਤੀ ਵੀ ਰਾਜੀ ਅਤੇ ਮਜ਼ਦੂਰ ਵੀ ਰਾਜੀ, ਨਹੀਂ ਜੀ ਨਹੀਂ ਹੁੰਦੀ, ਇਹ ਬਣਾਵਟੀ ਹੈ ਨਾ, ਸਰਕਾਰ ਇਸ ਤਰ੍ਹਾਂ ਦੀ ਹੈ, ਸਰਕਾਰ ਦੀ ਪੋਲਿਸੀ ਮਾੜੀ ਹੈ, ਪੰਜਾਬ ਸਰਕਾਰ ਦੀ ਹੁਣ ਸਾਰੇ ਪਾਸੇ ਮਾਲ ਹਰਿਆਣੇ 'ਚ ਮਾਲ ਵਿਕਦਾ ਨਹੀਂ ਪਿਆ, ਵਿਕਦਾ ਪਿਆ, ਪੰਜਾਬ ਸਰਕਾਰ ਦੀ ਪੋਲਿਸੀ ਮਾੜੀ ਹੈ, ਨਹੀਂ ਲੈਂਦੇ ਪਏ, ਹਰ ਜਿਨਸੇ ਸਰਕਾਰ ਲੈਂਦੀ, ਸਰੋਂ ਸਰਕਾਰ ਲੈਂਦੀ ਪਈ ਹੈ, ਦਾਲਾਂ ਜਿਹੜੀ ਉਹ ਸਰਕਾਰ ਲੈਂਦੀ ਪਈ ਹੈ, ਪੰਜਾਬ 'ਚ ਕਿਉਂ ਨਹੀਂ ਲੈਂਦੀ ਪਈ? ਪੰਜਾਬ 'ਚ ਲੈਣ MSP ਰੇਟਾਂ, ਹਰਿਆਣੇ 'ਚ 24 ਫਸਲਾਂ ਰੇਟ ਲੈਂਦੀ ਪਈ ਹੈ, ਰਾਜਸਥਾਨ 'ਚ ਸਰਕਾਰ ਲੈਂਦੀ ਪਈ ਹੈ, ਹਰ ਚੀਜ਼ ਲੈਂਦੀ ਪਈ ਹੈ, ਪੰਜਾਬ ਦੇ ਪਈ ਹੈ, ਪੰਜਾਬ ਦੀ ਕਿਉਂ ਨਹੀਂ ਬਾਹਰ ਆ ਰਹੀ, ਪੰਜਾਬ ਦੀਆਂ ਫਸਲਾਂ ਲੈਣ, ਕਿਉਂ ਨਹੀਂ ਲੈਂਦੀ ਪਈ ਪੰਜਾਬ ਸਰਕਾਰ? ਨਾ ਸਰਸੋਂ ਲੈਵੇ, ਨਾ ਦਾਲਾਂ ਲੈਣ, ਕੋਈ ਲੈਣ, ਬਸ ਝੋਨਾ ਹੈ ਉਹ ਵੀ ਪਰਮਲ ਹੈ, ਹਾਈਬ੍ਰਿਡ ਉਹ ਸੈਲਰਾ ਲੈ ਲੈਂਦੇ ਨੇ।
ਅੱਛਾ ਹੁਣ ਮਜ਼ਦੂਰ ਕੀ ਮੰਗ ਕਰਦਾ ਜੀ? ਜਿਹੜਾ 25% ਹੈ ਉਹ ਵਧਾਉਣ ਬਸ, ਜਿਹੜਾ 8,000 ਲੋਸ ਹੈ ਉਹਨਾਂ ਦੀ ਸੁਣਾਈ ਹੋਵੇ ਅਤੇ ਮਜ਼ਦੂਰਾਂ ਦੀ ਸੁਣਾਈ ਹੋਵੇ, ਦੋਵਾਂ ਦੀ ਸੁਣਾਈ ਹੋਵੇ ਬਸ। ਕੀ ਨਾਂ ਜੀ ਆਪਣਾ? ਰਾਧਾ ਪੁਰਸ਼ਨ ਗਿਆਨ ਚੰਦ ਕਾਲਾ ਜੀ। ਅੱਛਾ ਕੀ ਸਮੱਸਿਆ ਕੀ ਆ ਰਹੀ ਹੈ ਜੀ? ਸਮੱਸਿਆ ਵੇਖ ਲਓ ਮੰਡੀ 'ਚ ਵੀਰ ਜੀ, ਆਪਣੇ ਪਸ਼ੂ ਵਾਰਾ ਪਸ਼ੂ ਰਾਤ ਨੂੰ ਤਾਂ ਟੀਕਣੇ ਨਹੀਂ ਦਿੰਦੇ, ਦਿਨੇ ਤਾਂ ਅਲੱਗ ਚੀਜ਼ ਆ, ਰਾਤ ਨੂੰ ਨਹੀਂ ਟੀਕਣ ਦਿੰਦੇ ਪਏ ਜੀ। ਅੱਛਾ ਜੀ। ਹਾਂਜੀ, ਕੋ ਹੰਦੇ ਤਾਂ ਹਨ ਰਾਤ ਨੂੰ ਆਪਣੇ ਪਹਿਰੇਦਾਰ, ਪਰ ਉਹ ਵਿਚਾਰੇ ਕਿੰਨੇ ਕੋ ਕੰਮ ਕਰਨ, ਪਸ਼ੂ ਵਾਰਾ ਹੈ ਹੀ ਬਹੁਤ, 150-125 ਪਸ਼ੂ ਹੈ। ਨੁਕਸਾਨ ਫਿਰ ਕਿਵੇਂ ਕਹੋ? ਨੁਕਸਾਨ ਤਾਂ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਵੇਖ, ਹੁਣ ਕਿੰਨੀ ਵਾਰੀ ਮੋੜੀ ਆ, ਹੁਣ ਮੋਟਰਸਾਈਕਲਾਂ ਤਾਂ ਮੋੜਨੇ ਪੈਂਦੇ, ਕਈ ਵਾਰੀ ਤਾਂ ਪਾਈ 'ਤੇ ਆਉਣਾ ਪੈਂਦਾ ਜੀ, ਰਾਤ ਦੀ ਜ਼ਿਆਦਾ ਪਰੇਸ਼ਾਨੀ ਹੈ, ਦਿਨ ਤੋਂ ਚਲੋ ਕੋਈ ਜ਼ਿਮੀਂਦਾਰ ਮੋੜ ਦਿੰਦਾ, ਕੋਈ ਮੋੜ ਦਿੰਦਾ, ਰਾਤ ਦੀ ਸਮੱਸਿਆ। ਸਾਨੂੰ ਤਾਂ ਬਹੁਤ ਹੈ ਜੀ, ਰਾਤ ਟਿਕਣੀ ਨਹੀਂ ਦਿੰਦੇ ਵਿਚਾਰੇ, ਚੌਕੀਦਾਰ ਵੀ ਖੜਕਾਈ ਰੱਖਦੇ ਡੰਡਾ, ਪਰ ਨਹੀਂ ਟਿਕਦੇ, ਕੋਈ ਇੱਧਰੋਂ ਵਾਰਾ ਇੱਧਰੋਂ ਆ ਜਾਂਦਾ, ਕੋਈ ਇੱਧਰੋਂ ਆ ਜਾਂਦਾ ਜੀ, ਤੀਜਾ ਦਿਨ ਹੋ ਗਿਆ ਜੀ। ਕਿਸਾਨ ਦਾ ਰੁਲਦਾ ਹੀ ਪਿਆ, ਅੱਗੇ ਰੁਲੀ ਜਾਂਦਾ ਹੁਣ ਵੀ ਰੁਲਦਾ ਪਿਆ ਜੀ, ਹੁਣ ਅੱਜ ਤੀਜਾ ਦਿਨ ਹੋ ਗਿਆ, ਪਰਮਲ ਦੀ ਬੋਲੀ ਹੈ ਨੀ, ਚਲੋ 11-21 ਜਾਂ ਦੂਜੀ ਹੋ ਗਿਆ ਆਪਣੀ, 16-92-15-9 ਉਹਦੀ ਤਾਂ ਲੱਗ ਜੀ, ਪ੍ਰਾਈਵੇਟ ਸਰਕਾਰੀ ਬੋਲੀ ਹੈ ਨੀ ਜੀ, ਅੱਜ 3 ਦਿਨ ਹੋ ਗਿਆ ਬੈਠਿਆਂ ਨੂੰ, ਦੇਖੋ ਕਿੰਨਾ ਕੁ ਖਰਚਾ ਕਰੀ ਜਾਊਗਾ ਬੱਚੇ ਜ਼ਿਮੀਂਦਾਰ, ਜਾਂ ਤੁਹਾਡੇ ਸਾਹਮਣੇ ਹੈ ਜੀ, ਬੈਠੇ ਮੰਜੇ ਡਾ, ਅਤੇ ਹੁਣ ਕੀ ਕਰਿਆ ਜਾਵੇ ਜੀ, ਇੱਕ ਪਸ਼ੂ ਕਰਦੇ ਆ, ਇੱਕ ਜਿਵੇਂ ਕਹਿੰਦੇ ਨੇ ਸਰਕਾਰ ਉਹ ਜੀ ਹੋਈ ਕਰੀ ਹੈ ਜੀ। ਸਫਾਈ ਤਾਂ ਬਹੁਤ ਹਾਲਾਤ ਮਾੜੇ, ਕਿੱਥੇ ਕੋਈ ਬੈਠਾ ਠੰਡੀ ਕੁੱਟਾ ਤਰ੍ਹਾਂ ਕੋਈ ਬੈਠਾ, ਉੱਥੇ ਆਪਦਾ ਤੰਬੂ ਲਾ ਤੇ ਬੈਠੇ ਨੇ, ਕੋਈ ਸਫਾਈ ਨਹੀਂ, ਕੋਈ ਜਿਵੇਂ ਕਹਿੰਦੇ ਨੇ ਪਸ਼ੂ ਵਾਰਾ ਪਸ਼ੂਆਂ ਦੇ ਹੋ ਗਿਆ, ਜਾਂ ਕੋਈ ਗਰੀਬ ਤਬਕਾ ਜਿਵੇਂ ਬੈਠਾ ਸ਼ੈੱਡਾਂ ਥੱਲੇ, ਉਹਨਾਂ ਦਾ ਕੋਈ ਸਫਾਈ ਹੈ ਨਹੀਂ ਜੀ। ਉਹ ਤਾਂ ਤੁਹਾਡੇ ਸਾਹਮਣੇ ਹੈ ਜੀ, ਸਾਰੇ ਆਪੋ ਆਪ ਦੇ ਜਿਵੇਂ ਦੁਕਾਨਾਦਾਰ ਹੋ ਗਏ, ਜਾਂ ਕੋਈ ਪ੍ਰਾਈਵੇਟ ਬੰਦਾ ਹਨ ਅਤੇ ਠੱਸ ਦਿੰਦਾ, ਕੋਈ ਕਮੇਟੀ ਨੂੰ ਹੈ ਹੀ ਨਹੀਂ ਵੀ ਕਮੇਟੀ ਕੋਈ ਮਾੜਾ ਮੋਟਾ ਸਖਤੀ ਕਰੇ, ਵੀ ਆਪਦਾ ਵੱਧ ਤੋਂ ਵੱਧ, ਚਲੋ ਆਪਾਂ ਹੀ ਨਹੀਂ ਕਹਿੰਦੇ ਆਪਦੇ ਜਿਵੇਂ ਕਹਿੰਦੇ ਨੇ ਵੀ ਪੱਖਾ ਪੁੱਖੇ ਠੱਲ ਸਕਦੇ, ਇਹ ਥੋੜ੍ਹਾ ਟਰੱਕ ਹੋ ਗਿਆ ਜਾਂ ਵਗੈਰਾ ਹੋ ਗਿਆ, ਜੋ ਚੀਜ਼ਾਂ ਆਪਦੀ ਮਰਜ਼ੀ ਨਾਲ ਠੱਲ ਦਿੰਦੇ ਆ ਜੀ। ਬਾਰਿਸ਼ ਆ ਗਈ ਤਾਂ ਜ਼ਿਮੀਂਦਾਰ ਰੁਲੇਗਾ, ਉਹਨਾਂ ਦੇ ਤਾਂ ਸੰਦ ਸੇਫ ਖੜੇ ਆ ਨਾ ਜੀ, ਇਸੇ ਤਰ੍ਹਾਂ ਹੀ ਹੁਣ ਤੁਹਾਡੇ ਸਾਹਮਣੇ ਹੈ ਜੀ, ਅੰਦਰ ਰੱਖਣ ਨੂੰ ਥਾਂ ਹੀ ਹੈ ਨਹੀਂ, ਗੱਲ ਤਾਂ ਸੰਦ ਖੜੇ ਆ, ਘੁੱਟ ਪੌਂਗ ਖੜੇ ਆ, ਟਰਾਲੇ ਖੜੇ ਆ, ਕੋਈ ਆਪਦੀ ਮਰਜ਼ੀ ਨਾਲ ਕੰਮ ਕਰੀ ਜਾਂਦੇ ਆ, ਜ਼ਿਮੀਂਦਾਰ ਬਾਹਰ ਆਪਦਾ ਲਾਉਂਦਾ ਆੜਤੀ ਕਹਿੰਦਾ ਲਾ ਦੋ ਇੱਥੇ, ਲਾ ਦੇਈਦੇ ਆ ਜੀ। ਦੇਖ ਲਓ ਸਰ, ਹੁਣ ਤੁਹਾਡੇ ਸਾਹਮਣੇ, ਮੈਂ ਤਾਂ ਪਰਸੋਂ ਆਇਆ ਹੀ, ਦੇਖੀ ਜਾਂਦੇ ਹਾਲਾਤ ਜੀ, ਉਧਰੋਂ ਇਲੈਕਸ਼ਨ ਦਾ ਟਾਈਮ ਹੈ, ਹੁਣ ਜ਼ਿਮੀਂਦਾਰ ਕਿਹੜੇ ਪਾਸੇ ਇੱਥੇ ਰਵੇ ਕਿ ਇਲੈਕਸ਼ਨ ਵੱਲ ਦੌੜ ਵੱਲ ਚੜਾ, ਰਾਤ ਜੀ ਹੁਣ ਮੰਜਾ ਪਾਈ ਬੈਠਿਆ, ਮੰਜਾ ਡਾਹ ਦੇਈਦਾ, ਪੈ ਜਾਈਦਾ, ਰਾਤ ਉੱਠ ਬੈਠ ਅਤੇ ਕਰੀਦੀ, ਹੁਣ ਰਾਤ ਤਾਂ ਕੱਟਣੀ ਹੁੰਦੀ, ਦਿਨੇ ਦਿਨੇ ਕਹਿੰਦੇ ਜਿਵੇਂ ਕਹਿੰਦੇ ਨਾ, ਦਿਨੇ ਸੌਣ ਨੂੰ ਤਾਂ ਨਾ, ਰਾਤ ਨੂੰ ਚੈਨ, ਜ਼ਿਮੀਂਦਾਰ ਤਾਂ ਬਾਹਰ ਵੀ ਧੱਕੇ ਖਾਂਦਾ ਅਤੇ ਇੱਥੇ ਵੀ ਧੱਕੇ ਖਾਈ ਜਾਂਦਾ ਜੀ, ਰਾਤਾਂ ਵੀ ਜਾਗ ਕੇ ਕੱਟਦੇ ਆ ਜੀ, ਕੱਟਦੇ ਹੁੰਦੇ ਕਿ ਵਿਚਾਰੇ ਪਹਿਰੇਦਾਰ ਵਿਚਾਰੇ ਬਹੁਤ ਹੈਲਪ ਕਰਦੇ ਆ, ਉਹ ਕਿੰਨਾ ਕਰਨ ਵਿਚਾਰੇ, ਉਹ ਵੀ ਜਿਵੇਂ ਕਹਿੰਦੇ ਬੰਦਾ ਕਿੰਨਾ ਕੁ ਤੁਰੀ ਜਾਊਗਾ, ਪਹਿਰੇਦਾਰ ਤਾਂ ਹੈਗੇ ਆ, ਬਾਕੀ ਉਹ ਵਿਚਾਰੇ ਤੁਰੀ ਜਾਂਦੇ, ਕਿੰਨਾ ਕੁ ਤੁਰਨਗੇ, ਆਹ ਦੇਖੋ ਤੁਹਾਡੇ ਸਾਹਮਣੇ ਫਿਰ ਵਾਰਾ ਪਸ਼ੂ ਆਈ ਜਾਂਦੇ ਆ। ਅੱਛਾ ਇਹ ਕੀ ਚੱਕਰ ਹੈ, ਸਫਾਈ ਸਫੂਈ ਨਹੀਂ ਹੋ ਰਹੀ? ਸਫਾਈ ਸਫੂਈ ਇਹ ਗੱਲ ਹੈਗੀ ਬਾਈ ਕਿ ਮਾਲ ਹਲੇ ਤੱਕ ਆਇਆ ਕੋਈ ਨਹੀਂ, ਅਤੇ ਕਮੇਟੀ ਵਾਲੇ ਫਿਰ ਸਫਾਈ ਕਰਨਗੇ ਵਾਸਤੇ। ਅੱਛਾ ਜਦੋਂ ਮਾਲ ਆਏਗਾ ਇਹ ਤਾਂ ਭਰਾਵਾ ਸਾਨੂੰ ਆਪ ਨੂੰ ਨਹੀਂ ਪਤਾ, ਟਰਾਲੀ ਖੜੀ ਹੈ ਨਾਲੇ ਫੱਕ ਵਾਲੀ ਦੂਜੀ ਚੋੜੀ ਵਾਲੀ। ਅੱਛਾ ਇਹ ਐਵੇਂ ਕਟੌਤੀਆਂ ਰਹਿੰਦੀਆਂ ਨੇ? ਝੋਨਾ ਤਾਂ ਆ ਗਿਆ ਬਾਊ ਜੀ, ਹੁਣ ਸਫਾਈ ਸਫੂਈ ਕਰਨ ਵਾਲੇ ਕੋਈ ਕਰਨਾ ਜੀ। ਠੀਕ।